ਸਤਿ ਸ਼੍ਰੀ ਅਕਾਲ ਦੋਸਤੋ, ਗੁਰਨੇਕ ਸਿੰਘ ਢਿੱਲੋਂ ਤੁਹਾਡਾ ਸਵਾਗਤ ਕਰਦਾ ਜੀ ਯੂਰ ਪ੍ਰੋਪਰਟੀ ਬੈਂਕ ਦੇ ਵਿੱਚ। ਅਤੇ ਅੱਜ ਤੁਹਾਨੂੰ ਇੱਕ ਬਹੁਤ ਆਸਟ੍ਰੇਲੀਅਨ ਡਿਜ਼ਾਈਨ, ਆਸਟ੍ਰੇਲੀਆ ਦੇ ਡਿਜ਼ਾਈਨ ਨਾਲ ਬਣਿਆ ਹੋਇਆ ਬਹੁਤ ਸੋਹਣਾ ਘਰ ਦਿਖਾਵਾਂਗੇ। ਔਰ ਅੱਜ ਅਸੀਂ ਇੱਕ ਡਿਫਰੈਂਟ ਤਰੀਕੇ ਨਾਲ ਤੁਹਾਨੂੰ ਘਰ ਦਿਖਾਵਾਂਗੇ। ਇਸ ਵੇਲੇ ਮੈਂ ਫਸਟ ਫਲੋਰ ਤੋਂ ਥੱਲੇ ਆਇਆ ਵਾਂ, ਅਤੇ ਇਹ ਸਾਰਾ ਦੋਸਤੋ ਲੌਬੀ ਦਾ ਏਰੀਆ, ਅਤੇ ਉਸੇ ਸਟਾਈਲ ਨਾਲ ਹੀ ਬਣਿਆ ਇਹ ਡਾਇਨਿੰਗ ਟੇਬਲ। ਜਿਹੜੀ ਇਹ ਗਰਾਊਂਡ ਫਲੋਰ 'ਤੇ ਲੌਬੀ ਉਹ ਵੇਖ ਰਹੇ ਹਾਂ। ਇੱਥੇ ਇੱਕ ਬੈੱਡ ਵੀ ਇੰਸਟਾਲ ਕੀਤਾ ਤਾਂ ਕਿ ਅਗਰ ਕਿਸੇ ਨੇ ਰੈਸਟ ਕਰਨੀ ਹੈ ਤਾਂ ਰੈਸਟ ਕਰ ਸਕਦਾ ਵਾ। ਔਰ ਦੋਸਤੋ ਇਸ ਪਾਸੇ ਉਸ ਤਰ੍ਹਾਂ ਹੀ ਫੋਰਮ ਸਟਾਈਲ 'ਤੇ ਛੋਟੀ ਪੈਂਟਰੀ ਬਣੀ ਹੈ। ਅਗਰ ਥੱਲੇ ਅਸੀਂ ਮਹਿਮਾਨਾਂ ਨੂੰ ਟੈਂਡ ਕਰਨਾ ਤਾਂ ਟੈਂਡ ਕਰ ਸਕਦੇ ਹਾਂ। ਇਹ ਸੋਫਾ ਲੱਗਾ ਆ, ਉਸ ਪਾਸੇ ਛੋਟਾ ਜਿਹਾ ਸਟੋਰ ਵੀ ਹੈ, ਅਤੇ ਇਹ ਪੂਰਾ ਸੋਫਾ। ਇੱਥੇ ਇੱਕ ਵੱਡੀ LCD ਆ ਘਰ ਦੀ। ਤੁਸੀਂ ਵੇਖੋ ਡਿਟੇਲਿੰਗ, ਕੰਸਟਰਕਸ਼ਨ ਇੰਨੀ ਸ਼ਾਨਦਾਰ ਹੋਈ ਆ ਕਿ ਤੁਹਾਡਾ ਵੇਖ ਕੇ ਦਿਲ ਖੁਸ਼ ਹੋ ਜਾਏਗਾ। ਔਰ ਐਲੀਵੇਸ਼ਨ ਤੁਹਾਨੂੰ ਜਾਣ ਬੁੱਝ ਕੇ ਅਸੀਂ ਵੀਡੀਓ ਜਿਹੀ ਵਿੱਚ ਕਿਤੇ ਦਿਖਾਵਾਂਗੇ ਤਾਂ ਕਿ ਸਸਪੈਂਸ ਬਣਿਆ ਰਹੇ। ਔਰ ਡਾਊਨ ਸੀਲਿੰਗ ਵੇਖੋ ਤੁਸੀਂ, ਬਹੁਤ ਸੋਹਣੀ ਬਿਊਟੀਫੁੱਲ ਡਾਊਨ ਸੀਲਿੰਗ ਆ। ਕਾਰ ਪਾਰਕਿੰਗ ਵਿੱਚ ਕਿੰਨੀ ਕੁ ਆ ਉਹ ਵੀ ਤੁਹਾਨੂੰ ਦਿਖਾਵਾਂਗੇ। ਔਰ ਸਭ ਕੁਛ ਵੇਖ ਕੇ ਤੁਸੀਂ ਇਹਦਾ ਗਾਰਡਨ ਵੇਖ ਕੇ, ਇਹਦੀ ਐਂਟਰੀ ਵੇਖ ਕੇ ਬਹੁਤ ਅਮੇਜ਼ ਕਰੋਗੇ, ਬਹੁਤ ਅੱਛਾ ਤੁਹਾਨੂੰ ਲੱਗੇਗਾ। ਅਗਰ ਡੋਰਸ ਤੁਸੀਂ ਵੇਖੋਗੇ ਤਾਂ ਬਹੁਤ ਸ਼ਾਨਦਾਰ ਡੋਰ ਜਿਹੜੇ ਆ, ਇੰਟਰਨੈਸ਼ਨਲ ਕੁਆਲਿਟੀ ਦੇ ਡੋਰ ਤੁਹਾਨੂੰ ਇੱਥੇ ਮਿਲਣਗੇ। ਸੋ ਘਰ ਦੀ ਇਹਦੀ ਦੋ ਐਂਟਰੀ ਇੱਥੇ ਹੈਗੀਆਂ ਨੇ, ਦੋ ਐਂਟਰੀਜ਼। ਇਸ ਪਾਸੇ ਤੁਹਾਨੂੰ ਲੱਗ ਰਿਹਾ ਹੋਗਾ ਬਹੁਤ ਅੱਛਾ ਵੱਡਾ ਕਰਟਨ ਜਿਹੜਾ ਲੱਗਾ ਆ, ਪਰ ਐਕਚੁਅਲ 'ਚ ਇੱਥੇ ਤੁਸੀਂ ਵੇਖੋ ਸਾਨੂੰ ਇੱਕ ਗੇਟ 'ਚ ਮਿਲ ਜਾਂਦਾ। ਇਹ ਤੁਹਾਨੂੰ ਹੁਣ ਦੇਖਾਂਗੇ ਕਿ ਗੇਟ ਇਸ ਪਾਸੇ ਐਲੀਵੇਸ਼ਨ ਆ ਕਿ ਜਾਂ ਕੋਈ ਹੋਰ ਗੇਟ ਵੀ ਹੈਗਾ। ਸੋ ਆਓ ਆਪਾਂ ਹੁਣ ਸਭ ਤੋਂ ਪਹਿਲਾਂ ਵੇਖਦੇ ਹਾਂ ਜੀ ਡਰਾਇੰਗ ਰੂਮ। ਆਪਾਂ ਡਰਾਇੰਗ ਰੂਮ ਵੇਖਾਂਗੇ। ਡਰਾਇੰਗ ਰੂਮ ਦੇ ਨਾਲ ਇੱਥੇ ਆਪਾਂ ਨੂੰ ਜਿਹੜਾ ਵਾ ਉਹ ਪਾਊਡਰ ਰੂਮ ਜਾਂ ਅਟੈਚ ਵਾਸ਼ਰੂਮ ਗੈਸਟ ਵਾਸਤੇ ਮਿਲ ਜਾਂਦਾ ਵਾ। ਇੱਥੇ ਇੱਕ ਸਿੰਕ ਲੱਗਾ ਹੀ ਆ, ਵਾਸ਼ ਬੇਸ਼ਨ ਲੱਗਾ ਹੀ ਹੋਇਆ ਹੈਂਡ ਵਾਸ਼ ਕਰਨ ਵਾਸਤੇ। ਸੋ ਇਹ ਵਾਸ਼ਰੂਮ ਤੁਸੀਂ ਯੂਜ਼ ਕਰ ਸਕਦੇ ਹੋ। ਸੋ ਦੋਸਤੋ ਇਹ ਵਾਸ਼ਰੂਮ ਹੈ, ਇਹ ਕੋਮਨ ਐਂਟਰੀ ਵੀ ਇੱਧਰੋਂ, ਅਤੇ ਇੱਧਰੋਂ ਆਪਾਂ ਡਰਾਇੰਗ ਰੂਮ ਦੀ ਐਂਟਰੀ ਵੀ ਹੈ। ਸੋ ਤੁਸੀਂ ਉੱਧਰ ਦੀ ਵੇਖੋ ਡਰਾਇੰਗ ਰੂਮ ਆ ਜਾਓ ਇੱਥੇ। ਔਰ ਬਹੁਤ ਜ਼ਬਰਦਸਤ ਡਰਾਇੰਗ ਰੂਮ ਦੇ ਵਿੱਚ ਤੁਹਾਨੂੰ ਬਹੁਤ ਅੱਛੀ ਕੁਆਲਿਟੀ ਦਾ ਫਰਨੀਚਰ ਮਿਲ ਜੂਗਾ। ਇਹ ਸਾਰਾ ਫਰਨੀਚਰ ਵੀ ਇਸ ਘਰ ਦੀ ਕੋਸਟ ਵਿੱਚ ਇਨਕਲੂਡਡ ਰਹੇਗਾ। ਬਹੁਤ ਸੋਹਣੀ ਡਾਊਨ ਸੀਲਿੰਗ ਮਿਲ ਜਾਏਗੀ, ਬਹੁਤ ਜ਼ਬਰਦਸਤ ਇਹਦੇ ਵਿੱਚ। ਇਸ ਪਾਸੇ ਤੁਸੀਂ ਵੇਖੋ ਕਰਟਨ, ਔਰ ਉਸ ਤਰ੍ਹਾਂ ਹੀ ਬਹੁਤ ਵਧੀਆ ਫੋਰਮ ਸਟਾਈਲ ਦੇ ਨਾਲ ਜਿਹੜਾ ਵਾ ਅਗੇਨ ਜਿਹੜਾ ਵਾ ਕਵਰੀ ਦਿੱਤੀ ਗਈ ਹੈ ਵਿੰਡੋ ਨੂੰ। ਇੱਥੋਂ ਲਾਈਟ ਵੈਂਟੀਲੇਸ਼ਨ ਬੜੀ ਵਧੀਆ ਆਉਂਦੀ, ਹੁਣ ਸਰਦੀਆਂ ਦੇ ਦਿਨ ਆ, ਠੰਡ ਆ ਕਾਫੀ, ਇਸ ਕਰਕੇ ਇਹਨੂੰ ਕਲੋਜ਼ ਕੀਤਾ ਪਿਆ। ਔਰ ਇਹ ਡਰਾਇੰਗ ਰੂਮ ਨੂੰ ਸੈਪਰੇਟ ਐਂਟਰੀ ਵੀ ਆ ਇਸ ਪਾਸਿਓਂ। ਸੋ ਦੋਸਤੋ ਇੱਥੋਂ ਆਪਾਂ ਡਰਾਇੰਗ ਰੂਮ 'ਚੋਂ ਬਾਹਰ ਆ ਜਾਂਦੇ ਹਾਂ ਪੋਰਚ 'ਚ। ਪੋਰਚ 'ਚ ਗੱਡੀਆਂ ਕਿੰਨੀਆਂ ਲੱਗ ਸਕਦੀਆਂ ਉਹ ਮੈਂ ਉਹਦੀ ਗੱਲ ਕਰਦੇ ਹਾਂ। ਅਸਲ 'ਚ ਇਹ ਘਰ ਦੀ ਇੱਕ ਐਂਟਰੀ ਆ, ਮੇਨ ਐਂਟਰੀ ਮੈਂ ਇਸ ਕਰਕੇ ਨਹੀਂ ਕਹਿ ਰਿਹਾ ਕਿਉਂਕਿ ਇੱਕ ਐਂਟਰੀ ਹੋਰ ਆ, ਉਹ ਤੁਹਾਨੂੰ ਅਜੇ ਦਿਖਾਉਣੀ ਆ। ਸੋ ਇਸ ਜਗ੍ਹਾ 'ਤੇ ਵੀ ਅੱਛੀ ਦੇਖੋ ਡਾਊਨ ਸੀਲਿੰਗ ਕਰਕੇ ਬਹੁਤ ਬਿਊਟੀਫੁੱਲ ਬਣਾਇਆ ਵਾ। ਸੋ ਦੋਸਤੋ ਇਹ ਹੁਣ ਮੈਂ ਪੋਰਚ 'ਚੋਂ ਬਾਹਰ ਆ ਗਿਆ, ਤੁਸੀਂ ਦੋਨੇ ਪਾਸੇ ਦੇਖੋ ਕਿ ਬਹੁਤ ਸ਼ਾਨਦਾਰ ਤੁਹਾਨੂੰ ਇੱਥੇ ਗ੍ਰੀਨਰੀ ਮਿਲ ਜਾਂਦੀ ਆ। ਔਰ ਬਹੁਤ ਬਿਊਟੀਫੁੱਲ ਜਿਹੜਾ ਵਾ ਇਹਦਾ ਐਲੀਵੇਸ਼ਨ ਆ, ਜਿਵੇਂ ਮੈਂ ਦੱਸਿਆ ਕਿ ਆਸਟ੍ਰੇਲੀਅਨ ਡਿਜ਼ਾਈਨ ਤੁਹਾਨੂੰ ਐਲੀਵੇਸ਼ਨ ਮਿਲ ਜਾਂਦਾ। ਇਹ ਬਾਉਂਡਰੀ ਵਾਲ ਵੀ ਸਾਰੀ ਜਿਹੜੀ ਆ ਲੋਹੇ ਦੀ ਜਿਹੜੀ ਆਪਾਂ ਬਣਾਈ ਆ। ਔਰ ਬਿਊਟੀਫੁੱਲ ਗੇਟ ਤੁਹਾਨੂੰ ਥੋੜ੍ਹਾ ਜਿਹਾ ਮੈਂ ਕਲੋਜ਼ ਕਰਕੇ ਦਿਖਾ ਦੇਣਾ। ਆ ਦੇਖੋ ਬਹੁਤ ਅੱਛਾ ਗੇਟ ਦਾ ਡਿਜ਼ਾਈਨ। ਔਰ ਤੁਸੀਂ ਬਾਹਰ ਜਦੋਂ ਵੇਖਦੇ ਹੋ ਤਾਂ ਇਹ ਬਾਹਰ ਦੀ ਇੱਕ ਸਾਈਡ ਦੀ ਜਿਹੜੀ ਹੈ ਬਾਉਂਡਰੀ ਵਾਲ ਤੁਹਾਨੂੰ ਜਿਹੜੀ ਆ ਉਹ ਨਜ਼ਰ ਆਉਂਦੀ ਹੈ। ਇਸ ਬਹੁਤ ਸ਼ਾਨਦਾਰ ਵਿਲਾ ਤੁਸੀਂ ਗ੍ਰੀਨਰੀ ਚੈੱਕ ਕਰੋ ਔਰ ਦੇਖਣ ਦਾ ਵਿਊ ਚੈੱਕ ਕਰੋ ਕਿੰਨਾ ਖੂਬਸੂਰਤ ਲੱਗ ਰਿਹਾ।
ਅਤੇ ਅਜੇ ਬਹੁਤ ਕੁਛ ਸਸਪੈਂਸ ਬਾਕੀ ਆ, ਕੁਛ ਹੋਰ ਚੀਜ਼ਾਂ ਤੁਹਾਨੂੰ ਦੂਸਰੀ ਅਨਦਰ ਸਾਈਡ ਤੋਂ ਦਿਖਾਉਣ ਵਾਲੀਆਂ ਨੇ, ਸੋ ਤੁਹਾਨੂੰ ਉਹ ਵੀ ਦਿਖਾਵਾਂਗੇ, ਆ ਜਾਓ। ਸੋ ਦੋਸਤੋ, ਫਿਰ ਤੋਂ ਸਵਾਗਤ ਕਰਦਾ ਤੁਹਾਡਾ ਗੁਰਨੇਕ ਸਿੰਘ ਢਿੱਲੋਂ। ਅਸੀਂ ਹੁਣ ਸੈਕਿੰਡ ਗੇਟ ਤੋਂ ਐਂਟਰ ਕਰ ਰਹੇ ਹਾਂ ਔਰ ਫਸਟ ਫਲੋਰ ਦਾ ਤੁਹਾਨੂੰ ਸਾਰਾ ਜਿਹੜਾ ਵਾ ਘਰ ਐਕਸਪਲੋਰ ਕਰਾਵਾਂਗੇ। ਆਪਾਂ ਫਸਟ ਫਲੋਰ ਐਕਸਪਲੋਰ ਕਰਾਂਗੇ। ਫਸਟ ਫਲੋਰ ਨੂੰ ਜਿਹੜਾ ਸਟੇਅਰ ਕੇਸ ਹੈ ਬਿਲਕੁਲ ਜੈੱਟ ਬਲੈਕ ਗ੍ਰੇਨਾਈਟ ਔਰ ਸਾਗਵਾਨ ਦੀ ਬਹੁਤ ਜ਼ਬਰਦਸਤ ਜਿਹੜੀ ਹੈ ਕੁਆਲਿਟੀ ਦੀ ਕੰਟਰੇਲ ਆਪਾਂ ਇੱਥੇ ਬਣਾਈ ਹੈ। ਦੋਸਤੋ, ਹੁਣ ਆਪਾਂ ਆ ਗਏ ਹਾਂ ਫਸਟ ਫਲੋਰ ਦੇ ਉੱਤੇ। ਸੋ ਸੇਮ ਕੰਟਰੇਲ ਜਿਵੇਂ ਤੁਹਾਨੂੰ ਦਿਖਾਈ ਹੈ, ਸਾਰੀ ਦੀ ਸਾਰੀ ਸਾਗਵਾਨ ਦੀ ਜਿਹੜੀ ਹੈ ਪੋਲਿਸ਼ਡ ਕੰਟਰੇਲ ਬਣਾਈ ਆ। ਮਤਲਬ ਖਰਚਾ ਲੱਗਾ ਆ, ਤੁਸੀਂ ਇਹ ਚੀਜ਼ ਨੂੰ ਸਮਝ ਸਕਦੇ ਹੋ ਕਿ ਐਕਸਪੈਂਸ ਕਰ ਲੱਗਿਆ ਕੋਈ ਚੀਜ਼ ਜਿਹੜੀ ਆ ਉਹ ਕੰਜੂਸੀ ਨਹੀਂ ਕੀਤੀ ਗਈ। ਸੋ ਉੱਪਰ ਜਦੋਂ ਆਪਾਂ ਆ ਜਾਂਦੇ ਹਾਂ ਤਾਂ ਇਸ ਪਾਸੇ ਦੋਸਤੋ ਆਪਾਂ ਨੂੰ ਇੱਕ, ਸੋ ਇਹ ਛੋਟਾ ਛੋਟੀ ਜਿਹੀ ਇੱਥੇ ਆਪਾਂ ਨੂੰ ਬਾਲਕੋਨੀ ਮਿਲ ਜਾਂਦੀ, ਇਸ ਪਾਸੇ ਅਟੈਚ ਵਾਸ਼ਰੂਮ ਹੈ, ਉੱਧਰੋਂ ਦਿਖਾਵਾਂਗੇ। ਸੋ ਆ ਜਾਓ, ਸਭ ਤੋਂ ਪਹਿਲਾਂ ਨਾ ਆਪਾਂ ਕਿਚਨ ਦੋਸਤੋ ਐਕਸਪਲੋਰ ਕਰਦੇ ਹਾਂ। ਦੇਖੋ ਬਹੁਤ ਸ਼ਾਨਦਾਰ ਜਿਹੜੀ ਹੈ ਮਾਡਰਨ ਮਾਡੂਲਰ ਕਿਚਨ ਆ, ਸੀ ਐਨ ਜੀ ਦਾ ਪ੍ਰੋਵੀਜ਼ਨ ਇੱਥੇ ਹੈਗਾ ਆ। ਸੋ ਬਹੁਤ ਅੱਛਾ ਬੰਗਲੋ ਜਿਹੜਾ ਇਹ ਸਾਰਾ ਹੀ ਵੈਲ ਕੁਆਲਿਟੀ ਨਾਲ ਮੇਨਟੇਨ ਬਣਿਆ ਹੋਇਆ। ਸੋ ਇਹ ਫਸਟ ਫਲੋਰ ਦਾ ਫਸਟ ਬੈਡਰੂਮ ਆਪਾਂ ਦੇਖ ਰਹੇ ਹਾਂ, ਦੇਖੋ ਠੀਕ ਹੈ, ਇਹ ਫਸਟ ਫਲੋਰ ਦਾ ਫਸਟ ਬੈਡਰੂਮ ਹੈ। ਬਹੁਤ ਬਿਊਟੀਫੁੱਲ ਜਿਹੜਾ ਵਾ ਇੱਥੇ ਬੈੱਡ ਲੱਗਾ ਹੋਇਆ, ਜਿਵੇਂ ਮੈਂ ਪਹਿਲਾਂ ਦੱਸਿਆ ਕਿ ਸਾਰਾ ਹੀ ਫਰਨੀਚਰ ਜਿਹੜਾ ਵਾ ਉਹ ਇਹਦੇ ਵਿੱਚ ਇੰਕਲੂਡਡ ਰਹੇਗਾ। ਔਰ ਇਸ ਪਾਸੇ ਅਟੈਚ ਬਾਥਰੂਮ, ਦੇਖੋ ਇਹ ਉਸ ਪਾਸਿਓਂ ਵੀ ਜਿਵੇਂ ਮੈਂ ਤੁਹਾਨੂੰ ਦੱਸਿਆ ਸੀਗਾ ਕਿ ਉੱਧਰੋਂ ਵੀ ਆਪਾਂ ਇਸ ਪਾਸਿਓਂ ਯੂਜ਼ ਕਰ ਸਕਦੇ ਹਾਂ ਬਾਲਕੋਨੀ 'ਚੋਂ ਵੀ, ਅਤੇ ਇਸ ਕਮਰੇ ਨਾਲ ਅਟੈਚ ਬਾਥਰੂਮ ਵੀ ਆ। ਸੋ ਹੁਣ ਆਪਾਂ ਦੇਖਾਂਗੇ ਜੀ ਫਸਟ ਫਲੋਰ ਦਾ ਸੈਕਿੰਡ ਬੈਡਰੂਮ। ਸੋ ਦੋਸਤੋ, ਇਹ ਫਸਟ ਫਲੋਰ ਦਾ ਸੈਕਿੰਡ ਬੈਡਰੂਮ ਹੈ। ਇਹਦੇ ਵੀ ਇਸ ਪਾਸੇ ਵਿੰਡੋ, ਲਾਈਟ, ਸਭ ਚੀਜ਼ਾਂ ਤੁਹਾਨੂੰ ਇੱਥੇ ਜਿਹੜਾ ਵਾ ਬਹੁਤ ਸੋਹਣੀ ਡਿਜ਼ਾਇਨਿੰਗ ਆ। ਇਹਦੇ 'ਚ ਵੀ ਬਹੁਤ ਅੱਛਾ ਬੈੱਡ ਜਿਹੜਾ ਇਨਕਲੂਡਡ ਹੈਗਾ। ਸੋ ਉਸ ਤੋਂ ਬਾਅਦ ਆਪਾਂ ਦੇਖਾਂਗੇ ਦੋਸਤੋ ਫਸਟ ਫਲੋਰ ਦਾ ਜਿਹੜਾ ਵਾ ਉਹ ਥਰਡ ਬੈਡਰੂਮ, ਠੀਕ ਹੈ ਜੀ। ਸੋ ਇਹ ਥਰਡ ਬੈਡਰੂਮ ਹੈ ਫਸਟ ਫਲੋਰ ਦਾ। ਇਹਦੇ ਵੀ ਇਸ ਪਾਸੇ ਵਿੰਡੋ ਆ ਬਹੁਤ ਅੱਛੀ ਲਾਈਟ ਵੈਂਟੀਲੇਸ਼ਨ ਲਈ, ਠੀਕ ਹੈ। ਤੁਸੀਂ ਕਰਟਨਸ ਦੀ ਦੇਖੋ ਕੁਆਲਿਟੀ, ਕਲਰ ਕਿੰਨੇ ਸੋਬਰ ਜਿਹੜੇ ਆ ਉਹਨਾਂ ਨੇ ਯੂਜ਼ ਕੀਤੇ ਆ, ਠੀਕ ਹੈ ਜੀ। ਔਰ ਅੱਛੀ ਡਿਜ਼ਾਇਨਿੰਗ, ਅੱਛੀ ਕਲਰ ਕੰਬੀਨੇਸ਼ਨ ਦੇ ਨਾਲ ਇਹ ਘਰ ਬਣਿਆ ਵਾ। ਅਤੇ ਇਸ ਤੋਂ ਬਾਅਦ ਦੋਸਤੋ ਆਪਾਂ ਚਲ ਜਾਂਦੇ ਹਾਂ ਬਾਹਰ, ਜਿਹੜਾ ਫਸਟ ਫਲੋਰ 'ਤੇ ਵਿਹੜਾ ਆਪਾਂ ਨੂੰ ਮਿਲਦਾ। ਸੋ ਇਹ ਬਹੁਤ ਸੋਹਣਾ ਵਿਹੜਾ ਇੱਥੇ ਤੁਸੀਂ ਸਰਦੀਆਂ 'ਚ ਬੜਾ ਧੁੱਪ ਦਾ ਆਨੰਦ ਮਾਣ ਸਕਦੇ ਹੋ, ਕਿਉਂਕਿ ਇਸ ਪਾਸੇ ਧੁੱਪ ਰਹੇਗੀ। ਸਾਊਥ ਫੇਸਿੰਗ ਹੈ ਇਸ ਪਾਸੇ, ਸਾਊਥ ਫੇਸ ਵਾਲੇ ਪਾਸੇ। ਔਰ ਇਹ ਤੁਸੀਂ ਦੇਖੋ ਬਹੁਤ ਸੋਹਣੀ ਉੱਪਰੋਂ ਵਿਊ ਜਿਹੜਾ ਗਾਰਡਨ ਦਾ ਨਾ ਉਹ ਬੜਾ ਪਿਆਰਾ ਆ ਰਿਹਾ ਇਹ ਦੋਸਤੋ। ਸੋ ਇਹ ਤੁਹਾਨੂੰ ਅਸੀਂ ਘਰ ਦਿਖਾਇਆ ਜੀ, 300 ਗਜ ਦਾ ਵਿਲਾ, ਬਹੁਤ ਸੋਹਣਾ ਮਾਡਰਨ ਤਰੀਕੇ ਨਾਲ ਖੂਬਸੂਰਤ ਬਣਿਆ ਹੋਇਆ, ਰਾਮਤੀਰਥ ਰੋਡ ਦੇ ਉੱਤੇ ਆ। ਔਰ ਇਹਦੀ ਆਸਕਿੰਗ ਪ੍ਰਾਈਸ ਜਿਹੜੀ ਉਹ 75 ਲੱਖ ਰੁਪਇਆ ਵਾ, ਸਿਰਫ ਇਸ ਕਰਕੇ ਕਹਿ ਰਹੇ ਹਾਂ ਕਿ ਤੁਸੀਂ ਇੰਨੀ ਵਧੀਆ ਕੰਸਟਰਕਸ਼ਨ ਇੰਨੇ ਪੈਸਿਆਂ 'ਚ ਨਹੀਂ ਕਰਾ ਸਕਦੇ, ਕਿਉਂਕਿ ਅਸੀਂ ਖੁਦ ਕੰਸਟਰਕਸ਼ਨ ਕਰਦੇ ਹਾਂ। ਸੋ ਅਗਰ ਤੁਸੀਂ ਕੋਈ ਪ੍ਰੋਪਰਟੀ ਵੇਚਣੀ ਆ, ਖਰੀਦਣੀ ਆ, ਜਾਂ ਤੁਸੀਂ ਕੋਈ ਘਰ ਕੰਸਟਰਕਸ਼ਨ ਕਰਨਾ ਚਾਹੁੰਦੇ ਹੋ, ਕੰਸਟਰਕਟ ਕਰਨਾ ਚਾਹੁੰਦੇ ਹੋ, ਜਾਂ ਤੁਸੀਂ ਆਰਕੀਟੈਕਚਰ ਦੀ ਸੇਵਾਵਾਂ ਚਾਹੁੰਦੇ ਹੋ, ਤਾਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਥੈਂਕ ਯੂ ਵੈਰੀ ਮੱਚ, ਆਲ ਦੀ ਬੈਸਟ।